ਵਾਈ ਵਾਹ ਜੀ ਵਾਹ ਸ਼ਾ ਜੀ ਇਹ ਤੇ ਪੂਰਾ ਪੁਰਾਣਾ ਹੀ ਤੁਸੀਂ ਸਾਰਾ ਸਾਂਭਿਆ ਜੀ ਜੀ ਇਹ ਬੜਾ ਹਵਾਦਾਰ ਮਕਾਨ ਹੈ ਮੇਰਾ ਮਤਲਬ ਇੱਕ ਕਮਰੇ ਚ ਗੁਜ਼ਰੋ ਹਰ ਕਮਰੇ ਜੀ 14 15 ਕਮਰੇ ਨੇ ਇਸ ਘਰ ਦੇ ਸਾਰੇ ਕਮਰਿਆਂ ਚ ਫਿਰਿਆ ਜਾ ਸਕਦਾ ਲਾਈਟ ਚਲੀ ਜਾਏ ਲਾਈਟ ਤੋਂ ਬਗੈਰ ਵੀ ਰਿਹਾ ਜਾਂਦਾ ਹੈ ਇਤਨਾ ਮੇਰਾ ਮਤਲਬ ਮਾਹੌਲ ਹੈ ਇੱਥੇ ਦੇਖੋ ਤੁਸੀਂ ਇਹ ਉਹ ਮਕਾਨ ਜਿਹੜਾ ਤੁਹਾਨੂੰ ਥੱਲਿਓਂ ਅਸੀਂ ਵਿਖਾ ਕੇ ਲਿਆਏ ਆ ਠੀਕ ਹੈ ਨਾ ਤੇ ਇਹ ਜਿਹੜੇ ਅੱਗੇ ਖੋਲੇ ਤੁਹਾਨੂੰ ਦਿਖਾਏ ਨੇ ਇਹ ਦੇਖੋ ਸਾਰੇ ਪੁਰਾਣੇ ਮਕਾਨ ਨੇ अच्छा देखो इना पुराना कि यह देखो यह उत्ते नोक बन गई है कस कस के यानी कि इहदा साबित है कि ओरिजिनल है बंद होया खुल गया बंद होया खुल गया लेकिन यह इस चीज़ का सबूत है कि यह कुंडा जिहड़ा ना यह उही 1947 तों पहले का लग्या एक कुंडा इत्थे हुंदा सी डबल ठीक है ना वो हुण मेरा हालत जिहड़ा ना यह चीज़ टुट गई है अच्छा जिहड़े पुराने मकान हुंदे सन दोस्तों मैं तुहानूं दस दिया कि यह जिहड़े उहनां दे लॉक ने ना यह बड़े मजबूत हुंदे सन और इह बाहरों भी लॉक लग जांदा हुंदा सी जिस तरह कि यह लग्या कुंडा यह मैं तां तुहानूं बाहरों दिखावां ते ऐ देखो ऐ चाबी दा निशान तुसी अगर घरों बाहर जाना है दरवाजा बंद करो इत्थे चाबी लाओ ते इत्थे इत्थों मेरे हले टुट गया क्योंकि लॉक खराब हो गया ते ऐ जिहड़ा ना ऐ जिहड़ा ऐ कुंडा इह इहदे अंदर चला जांदा हुंदा सी इह इस तरह ते बाहरों जदों तुसी चाबी लांदे सो ना ते ऐ कुंडा इहदे विचों निकल के ते इहदे अंदर चला जांदा सी और ऐ तुहाडा घर महफूज ऐ देखो जी किल विच ला ला के उस तौर ते आलीशान मकान बनाया किसी दौर जी सिख सरदार फैमिली रही है उन्होंने कुड़िया उन्होंने जी फैमिली इस्तेमाल कर दी होनी अस्सलाम वालेकुम दोस्तों मैं औरंगजेब बे एक नवी वीडियो के नाल तुहाडी खिदमत हाजिर इस वेले मैं मौजूद है कस्बा कलास वाला तो मेरे पिछे तुसी देख रहे हो इहनूं कहा जांदा लाल हवेली ठीक है ना जी ये अपने दौर की बहुत वड्डी जिहड़ी है ना वह शानदार हवेली है कोठी है महल इहनूं कह सकदे हो जिथे कि कहा जाता है कि कलास वाले वाले जिहड़े इत्थों दे सिख सरदार जिहड़े बाजवे हुंदे सन वह इत्थे अदालतां भी लांदे हुंदे सन यह अज भी तुहानूं असली हालत वह मकान दिखा रहे हैं वह बिल्डिंग दिखा रहे हैं बड़ी अच्छी इस घर की जी फैमिली उन्हें रखे है वो कि चाचर हो जो घर सन खोले बन गए लेकिन यह बिल्डिंग इंतहाई खूबसूरत और अगर तुम अंदरों देखोगे तो तुम पता लगेगा कि उस दौर मिस्त्री जो सन सीधे साधे मिस्त्री कि टैक्निकल काम तो कि खूबसूरत काम भी करना जानते सन तो आओ अंदर चलते लो जी दोस्तों यह है ने कुछ हमसाया मकान वो कोठी के बहर जी तुम मैं लैके हम अंदर जा रहा जिहड़ियां तुहां अगे झलगियां वेखियां ने होर बहुत कुछ तुसीं इस वीडियो वेखोगे इहनूं स्किप ना करियो वेंदे रहो अच्छा यह दरवाज़ा आ गया एक ये उस हवेली का दरवाज़ा है लकड़ी का काम यह मेरे हाल विच लोहे की चादर लगी है आह वाह जी वाह आलीशान मकान कलास वाला तहसील पसरूस जिला सियालकोट 1947 तो पहले सिख बाजविया का बड़ा वड्डा पिंड ते यह आ गया मकान जिहदे अंदर असीं तुहानूं लै के जा रहे हैं वाह जी वाह अच्छा इत्थे आके ए हो गया जिहड़ी ड्यूटी जई हुंदी है ठीक है ना इत्थों जिहड़ा ना जिहड़े फैमिली मेंबर इद्दां चले जाण जिहड़े बैठक वाले ने मेहमान नहीं ये बीबी दा घर हुंदा सी ओह फैसले करदी सी बीबी रजिस्टर्ड बीबी नहीं हां जी मैं लाल लाल हवेली दे नाम गोरे ने बड़े अख्तियार दिते सन और ए घर जिहड़ा ना बड़ा वड्डा घर सी वाई वाह जी वाह शाह जी ये तो पूरा पुराना ही तुहां सारा सांभिया हाँ मैं सेन बना ला सेन बना ला क्या बात है अच्छा यह सीढ़ियाँ भी ओरिजिनल इतों के असं अंदर आए हैं तो यह बाकी बरामदे क्या बात है जी लो जी यह लून मिर्चा वाली अलमारियाँ किचन का एरिया शुरू हो गया तो यह वही पुराना इंफ्रास्ट्रक्चर यह सेहन ठीक है ना तो ए जनाब किचन दे तुहानूं मैं बहालना
ਇਹ ਦੇਖੋ ਇਹ ਉਸ ਦੌਰ ਦਾ ਵੀ ਸ਼ਾਇਦ ਕਿਚਨ ਹੀ ਸੀ ਅਤੇ ਅੱਜ ਵੀ ਸਾਡੀਆਂ ਜਿਹੜੀਆਂ ਇੱਥੇ ਬੀਬੀਆਂ ਭੈਣਾਂ ਰਹਿੰਦੀਆਂ ਨੇ ਜਿਹੜੀ ਫੈਮਿਲੀ ਰਹਿੰਦੀ ਉਹ ਕਿਚਨ ਇਸਤੇਮਾਲ ਕਰ ਰਹੀ ਹੈ ਵੇਖੋ ਜੀ ਕਿਆ ਬਾਤ ਹੈ ਇੱਕ ਦੌਰ ਹੋਏਗਾ ਕਿ ਇੱਥੇ ਸਿੱਖ ਫੈਮਿਲੀ ਜਿਹੜੀ ਹੈ ਨਾ ਉਹਦਾ ਪਰਿਵਾਰ ਰਹਿੰਦਾ ਹੋਏਗਾ ਇਹ ਵੀ ਓਰੀਜਨਲ ਜੀ ਕਿਆ ਬਾਤ ਜੀ ਅੱਛਾ ਇਹਦਾ ਇਹ ਹੁੰਦਾ ਸੀ ਨਾਲ ਨਾਲ ਜੁੜੇ ਨੇ ਸਾਰੇ ਕਮਰਿਆਂ ਦੇ ਦਰਵਾਜ਼ੇ ਨਾਲ ਯਾਨੀ ਇੱਕ ਕਮਰੇ 'ਚ ਵੜ ਜਾਓ ਤੇ ਸਾਰਾ ਘਰ ਫਿਰ ਉਧਰੋਂ ਨਿਕਲ ਸਕਦੇ ਹੋ ਵਾਹ ਵਾਹ ਛੱਤ ਦੇਖੋ ਬਾਲੇ ਛੱਤ ਤੇ ਜਾਓਗੇ ਨਾ ਤੇ ਤੁਸੀਂ ਸਾਰਾ ਨਕਸ਼ਾ ਸਮਝ ਜਾਓਗੇ ਉਹ ਵਾਲੇ ਮਕਾਨ ਦੇ ਲੈ ਸਾਰਾ ਵਾਹ ਬੜੀ ਗੱਲ ਇੱਧਰ ਚਲੋ ਕੋਈ ਨਹੀਂ ਇੱਧਰ ਦੇਖਾਂ ਇੱਥੇ ਖਲੋਗੇ ਨਾ ਵਾਹ ਵਾਹ ਕਿੱਡੇ ਠੰਡੇ ਕਮਰੇ ਨੇ ਕੋਈ ਹਵਾ ਪੱਖਾ ਨਹੀਂ ਕੁਛ ਨਹੀਂ ਤੇ ਮਤਲਬ ਹਵਾ ਜੋ ਨਹੀਂ ਆਈ ਨਾ ਵਾਹ ਵਾਹ ਜੀ ਵਾਹ ਇਧਰੋਂ ਨਾਲ ਆ ਜੋ ਇਧਰ ਨਹੀਂ ਸਿਰਫ ਚੈੱਕ ਕਰ ਲਓ ਬਾਕੀ ਖਾ ਰਹੇ ਨਹੀਂ ਆ ਅੱਛਾ ਠੀਕ ਜਿੱਥੋਂ ਜਿੱਥੋਂ ਤੱਕ ਨਹੀਂ ਕੋਈ ਉੱਥੋਂ ਤੱਕ ਅਸੀਂ ਬਣਾ ਲਈ ਵਾਹ ਵਾਹ ਕਿੱਥੇ ਫੜਾ ਚੈੱਕ ਕਰਵਾ ਦੇ ਵਾਹ ਜੀ ਅੱਛਾ ਇਹ ਸੁਰਖ ਫਰਸ਼ ਹੈ ਹਾਂ ਉਹ ਦਾ ਓਰੀਜਨਲ ਹੈਗਾ ਕਿਆ ਬਾਤ ਹੈ ਜੀ ਵੇਖੋ ਤੁਸੀਂ ਅੱਜ ਵੀ ਇਹਨੂੰ ਕੋਈ ਵਿੱਚ ਕੋਈ ਟੁੱਟ ਭੱਜ ਨਹੀਂ ਇਹਦੀ ਹੈਗੀ ਔਰ ਫਿਰ ਆਫਰੀ ਨੇ ਉਹਨਾਂ ਰਹਿਣ ਵਾਲਿਆਂ ਦੇ ਜਿਹੜੇ ਅਸੀਂ ਰਹਿੰਦੇ ਨੇ ਪਏ ਉਹਨਾਂ ਨੇ ਉਸ ਘਰ ਨੂੰ ਏਡਾ ਘਰ ਪਹਿਲੇ ਨਹੀਂ ਵੱਡਾ ਘਰ ਸੀ ਆ ਜਾਓ ਵਾਈ ਮਾਸ਼ਾਅੱਲਾ ਦੇਖੋ ਕਿਆ ਅੱਛਾ ਇਹ ਤੇ ਜਨਾਬ ਇਹ ਫਿਰ ਇਹ ਪਰ ਛੱਤੀਆਂ ਵੀ ਪੁਰਾਣੀਆਂ ਨੇ ਆ ਦੇਖੋ ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਬਹੁਤ ਹੀ ਸੋਹਣਾ ਬਣਿਆ ਤੇ ਇਹ ਘਰ ਬੱਤੀ ਗਈ ਵੀ ਤੇ ਮੇਰੇ ਹਾਲੇ ਇੱਥੇ ਠੰਡ ਹੀ ਰਹਿੰਦੀ ਹੈ ਕਿੱਡੀ ਕਿੱਡੀ ਚੌੜੀ ਦੀਵਾਰ ਹੈ ਤੁਸੀਂ ਇਹ ਦੇਖੋ ਨਾ ਇਹਦੀ ਕਿ ਇੱਥੋਂ ਸ਼ੁਰੂ ਹੋ ਕੇ ਨਾ ਤੇ ਇੱਥੋਂ ਤੱਕ ਹੈ ਬੜੀ ਗੱਲ ਹੈ ਚੁਬਾਰਾ ਜਿਹੜਾ ਕਿ ਦੋਸਤਾਂ ਨੇ ਦੱਸਿਆ ਕਿ ਉਹ ਵੀ ਅੱਛੀ ਹਾਲਤ ਚ ਉਦੋਂ ਦੇ ਮਹਿਫੂਜ਼ ਹੈ ਲਓ ਜੀ ਦੋਸਤੋ ਅਸੀਂ ਆ ਗਏ ਹਾਂ ਇਸ ਵੇਲੇ ਇਹ ਜਿਹੜਾ ਘਰ ਹੈ ਬਹੁਤ ਹੀ ਵੱਡਾ ਇਹਦੇ ਚੁਬਾਰੇ ਦੇ ਉੱਤੇ ਤੇ ਬੜਾ ਜ਼ਬਰਦਸਤ ਮਾਹੌਲ ਉੱਤੇ ਤੁਹਾਨੂੰ ਸਾਰੇ ਕਮਰੇ ਬਹਾਲਦੇ ਹਾਂ ਲਓ ਜੀ ਓਰੀਜਨਲ ਚੀਜ਼ਾਂ ਇੱਥੇ ਆਤਿਸ਼ਦਾਨ ਇਹ ਚਿਮਨੀ ਤੇ ਬਣੀ ਹੈ ਛੱਤ ਓਰੀਜਨਲ ਹਵਾ ਅਜੇ ਕੋਈ ਛੋਟਾ ਜਿਹਾ ਕਮਰਾ ਤੇ ਦੋ ਰੋਸ਼ਨ ਦਾ ਤੇ ਆ ਚਾਰ ਜਿਹੜੀਆਂ ਨੇ ਖਿੜਕੀਆਂ ਦੋ ਖਿੜਕੀਆਂ ਉੱਤੇ ਦੋ ਥੱਲੇ ਬਰਤਨ ਰੱਖਣ ਵਾਸਤੇ ਵੇਖੋ ਦੋਸਤੋ ਕਿਸੇ ਦੌਰ ਦੇ ਜਿੱਥੇ ਜਿਹੜੀ ਸਿੱਖ ਸਰਦਾਰ ਫੈਮਿਲੀ ਰਹਿੰਦੀ ਹੈ ਉਹਨਾਂ ਦੀਆਂ ਕੁੜੀਆਂ ਉਹਨਾਂ ਦੀਆਂ ਜਿਹੜੀ ਫੈਮਿਲੀ ਉਹਨਾਂ ਨੂੰ ਇਸਤੇਮਾਲ ਕਰਦੀਆਂ ਹੋਣੀਆਂ ਨੇ ਹੈ ਜੀ ਤੇ ਅੱਜ ਇਹ ਹਾਲ ਅੱਛੀ ਜੀ ਨਾ ਹਾਂਜੀ ਵਾਹ ਜੀ ਵਾਹ ਲਓ ਜੀ ਇਹ ਦੇਖੋ ਇਹ ਏਡਾ ਕੋਈ ਖੁੱਲਾ ਹਵਾਦਾਰ ਕਮਰਾ ਛੱਤ ਵਾਲਾ ਕਿ ਪੂਰੀ ਦੀਵਾਰ ਦੀਆਂ ਖਿੜਕੀਆਂ ਰੋਸ਼ਨਦਾਨ ਨੇ ਇਸ ਦੀਵਾਰ ਤੇ ਅਗਰ ਆ ਜਾਓ ਤੁਸੀਂ ਤੇ ਤਿੰਨ ਰੋਸ਼ਨਦਾਨ ਵੱਡਾ ਦਰਵਾਜ਼ਾ ਇਹ ਵੀ ਪੂਰੀਆਂ ਰਿਸ਼ਤੇਦਾਰ ਰੋਸ਼ਨਦਾਨ ਦੀ ਖਿੜਕੀਆਂ ਨੇ ਇੱਧਰ ਇਹ ਦਰਵਾਜ਼ਾ ਹੈ ਤੇ ਹੁਣ ਤੁਸੀਂ ਇਹ ਅੰਦਾਜ਼ਾ ਕਰੋ ਕਿ ਜਿਹੜਾ ਨਾ ਇਹ ਕਿੰਨਾ ਕੁ ਹਵਾਦਾਰ ਕਮਰਾ ਹੋਏਗਾ ਕਿੰਨਾ ਕੁ ਟੈਕਨੋਲੋਜੀ ਇਹਨੂੰ ਇਸਤੇਮਾਲ ਕੀਤੀ ਗਈ ਹੈ ਦੇਖੋ ਇਹ ਕੁਛ ਲਿਖਿਆ ਪੁਰਾਣਾ ਹੀ ਇਹ ਸੀ ਉਹ ਨਜ਼ਰ ਆ ਰਿਹਾ ਅੱਗੇ ਜਿਹੜਾ ਇਹਨੂੰ ਚੀਜ਼ ਖਤਮ ਹੋ ਗਈ ਹੈ ਤੇ ਇੱਧਰ ਹੀ ਖਤਮ ਹੋ ਗਈ ਹੈ ਇਹ ਨਾਲ ਸਾਰੇ ਕਮਰੇ ਜਿਹੜੇ ਘਰ ਦਾ ਦਿਖਾਏ ਨੇ ਸਾਰੇ ਪੁਰਾਣੇ ਘਰ ਅੱਛਾ ਇਹ ਸਾਰਾ ਏਰੀਆ ਲਓ ਜੀ ਦੋਸਤੋ ਇਹ ਜਿੰਨੇ ਏਰੀਏ ਜਾਂ ਮਕਾਨ ਨਜ਼ਰ ਆ ਨਾ ਇਹ ਵੱਡੇ ਘਰ ਵੱਡੀ ਹਵੇਲੀ ਇੱਕ ਹੁੰਦੀ ਸੀ ਨਾ ਸਾਰਿਆਂ ਦੇ ਦਰਵਾਜ਼ੇ ਆਪਸ 'ਚ ਮਿਲਦੇ ਹੁੰਦੇ ਸਨ ਠੀਕ ਹੋ ਗਿਆ ਇਹ ਉਹ ਘਰ ਚੁਬਾਰੇ ਜਿਹੜੇ ਤੁਹਾਨੂੰ ਦਿਖਾਏ ਨੇ ਅਤੇ ਇਹ ਸਿਹਨ ਆ ਗਿਆ ਇਹ ਜਨਾਬ ਸਿਹਨ ਇਹ ਜਿਹੜਾ ਥੱਲਿਓਂ ਅਸੀਂ ਉੱਤੇ ਆਏ ਹਾਂ ਇਹ ਘਰ ਦਾ ਠੀਕ ਹੈ ਨਾ ਇਹ ਦੇਖੋ ਲਓ ਜੀ ਇਹ ਹੈਗਾ ਸੋਫਾ
ਜਿਹੜੇ ਪੁਰਾਣੇ ਵੱਡੇ ਘਰ ਹੁੰਦੇ ਸਨ ਨਾ ਉਹਨਾਂ ਦੇ ਉੱਤੇ ਨਾ ਫੈਮਿਲੀ ਵਾਸਤੇ ਸੋਫਾ ਬਣਾਇਆ ਹੁੰਦਾ ਸੀ ਤਾਂ ਕਿ ਉਹਨਾਂ ਦੀਆਂ ਬੀਬੀਆਂ ਉਹਨਾਂ ਦੇ ਬੰਦੇ ਇੱਥੇ ਆ ਕੇ ਨਾ ਧੁੱਪ ਸੇਕਣੀਆਂ ਬਹਿਣ ਇਹ ਅਕਸਰ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਲੈਂਦਾ ਹੁੰਦਾ ਕਿ ਇਹ ਉੱਥੇ ਚੀਜ਼ਾਂ ਬਣੀਆਂ ਨੇ ਅੱਛਾ ਇਹ ਇੱਥੇ ਘਰ ਵਿਖਾ ਲੈਂਦੇ ਪਿਛਲੇ ਸਾਈਡ 'ਤੇ ਖੋਲਾ ਬਣ ਗਿਆ ਤਾਂ ਦੋਸਤ ਦੱਸਦੇ ਨੇ ਬੇ ਛੱਤਾਂ ਉਤੋਂ ਨਜ਼ਰ ਆ ਰਹੀਆਂ ਨੇ ਇਹ ਬਿਲਕੁਲ ਹੁਣ ਜਿਹੜਾ ਨਾਕਾਬਲੇ ਰਿਹਾਇਸ਼ ਹੈ ਆਹੋ ਜੀ ਸਾਰੀ ਬਾਤ ਅੱਛਾ ਇਹਦੇ ਤੇ ਵੀ ਦੇਖੋ ਨਾ ਛੱਤ ਤੇ ਸੋਫਾ ਬਣਿਆ ਸੀ ਲੇਕਿਨ ਇਹ ਹੁਣ ਮਕਾਨ ਨਾਕਾਬਲੇ ਇਸਤੇਮਾਲ ਹੋ ਗਿਆ ਜਿਹਦੀ ਵਜ੍ਹਾ ਦੇ ਨਾਲ ਉਹ ਸੋਫਾ ਵੀ ਤੇ ਛੱਤਾਂ ਵੀ ਸਾਰੀਆਂ ਅੱਛਾ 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 ਲਓ ਜੀ ਇੱਕ ਇਹ ਘਰ ਹੈ ਬਿਲਕੁਲ ਨਾਲ ਇਹ ਵੀ ਆਪਣੇ ਦੌਰ ਦਾ ਕੋਈ ਵੱਡੀ ਵੱਡਾ ਘਰ ਹੈਗਾ ਸੀ ਮਤਲਬ ਦੇਖੋ ਨਾ ਕਿੰਨੀਆਂ ਖਿੜਕੀਆਂ ਦਰਵਾਜ਼ੇ ਇਹ ਛੱਤ ਸੀ ਇੱਥੇ ਇਹ ਛੱਤ ਸੀ ਇਹ ਉਤਲੀ ਮੰਜ਼ਿਲ ਇਹ ਥੱਲੇ ਵਾਲੀ ਮੰਜ਼ਿਲ ਅਤੇ ਇਹ ਜਨਾਬ ਤੁਸੀਂ ਦੇਖ ਸਕਦੇ ਹੋ ਕਿ ਇਹ ਉਹਦਾ ਬਾਹਰਲਾ ਦਰਵਾਜ਼ਾ ਠੀਕ ਹੈ ਨਾ ਤੇ ਇਹ ਜਿਹੜਾ ਨਾ ਦੇਖੋ ਤੁਸੀਂ ਇਹ ਜਿਹੜੀਆਂ ਨੇ ਇਹ ਸਾਰੇ ਪੁਰਾਣੇ ਘਰ ਚ ਕਲਾਸ ਵਾਲੇ ਦੇ ਕੁਛ ਵਿੱਚ ਨਵੇਂ ਬਣ ਚੁੱਕੇ ਨੇ ਲੇਕਿਨ ਮੈਜੋਰਿਟੀ ਅੱਜ ਵੀ ਪੁਰਾਣੀ ਹੈ ਸਿਰਫ ਉਹਨਾਂ ਨੇ ਪਲਸਤਰ ਕਰ ਲਏ ਨੇ ਤੇ ਇੱਕ ਇਹ ਇੱਥੋਂ ਮੈਂ ਤੁਹਾਨੂੰ ਚੁਬਾਰਾ ਵਿਖਾ ਲਾ ਇਹ ਇਹ ਦੇਖੋ ਇਹ ਇਹ ਜ਼ੂਮ ਕਰਕੇ ਇਹ ਇਹ ਦੇਖੋ ਇਹ ਵੀ ਬਿਲਕੁਲ ਓਰੀਜਨਲ ਹਾਲਤ ਹੈ ਜਨਾਬ ਸਰ ਕਲਾਸ ਵਾਲੇ ਜਿਹੜੇ ਬਾਜਵੇ ਸਰਦਾਰ ਸਨ ਉਹਨਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਨਹੀਂ ਮੁਕਦੇ ਸਹੀ ਗੱਲ ਅੱਛਾ ਇਹ ਜੀ ਸੀੜੀਆਂ ਉੱਤੇ ਆ ਜਿੱਥੋਂ ਇਹ ਮਜ਼ੀਦ ਉੱਤੇ ਜਿਹੜਾ ਨਾ ਹੁਣ ਚੁਬਾਰੇ ਤੇ ਬਿਲਕੁਲ ਉੱਤੇ ਤੁਹਾਨੂੰ ਲੈ ਕੇ ਚੱਲਨੇ ਆ ਤੇ ਉੱਥੋਂ ਨਾਲੇ ਤੁਹਾਨੂੰ ਕਲਾਸ ਵਾਲੇ ਦਾ ਨਜ਼ਾਰਾ ਕਰਵਾਉਂਦੇ ਹਾਂ ਵਾਹ ਜੀ ਵਾਹ ਲਓ ਜੀ ਸਭ ਤੋਂ ਉੱਤੇ ਅਸੀਂ ਦੋਸਤ ਆ ਗਏ ਜੇ ਅਤੇ ਅੱਛਾ ਮੈਂ ਤੁਹਾਨੂੰ ਇੱਧਰ ਥੋੜ੍ਹਾ ਦਿਖਾ ਦਿਆਂ ਇਹ ਹੈਗਾ ਹੈ ਮਗਰਬੀ ਸਾਈਡ ਮਗਰਬ ਵਾਲੀ ਸਾਈਡ ਇਹ ਹੈਗੀ ਜਨੂਬੀ ਸਾਈਡ ਅਤੇ ਇਹ ਹੈਗੀ ਚੜ੍ਹਦੇ ਇਹ ਚੜ੍ਹਦਾ ਪੰਜਾਬ ਇਸ ਸਾਈਡ 'ਤੇ ਅਤੇ ਇਹ ਜਨਾਬ ਦੇਖੋ ਤੁਸੀਂ ਇਹ ਉਹ ਮਕਾਨ ਜਿਹੜਾ ਤੁਹਾਨੂੰ ਥੱਲਿਓਂ ਅਸੀਂ ਵਿਖਾ ਕੇ ਲਿਆਏ ਹਾਂ ਠੀਕ ਹੈ ਨਾ ਅਤੇ ਇਹ ਜਿਹੜੇ ਅੱਗੇ ਖੋਲੇ ਤੁਹਾਨੂੰ ਦਿਖਾਏ ਨੇ ਇਹ ਦੇਖੋ ਇਹ ਸਾਰੇ ਪੁਰਾਣੇ ਮਕਾਨ ਨੇ ਦੇਖੋ ਜੀ ਇਹ ਸਭ ਪੁਰਾਣੇ ਮਕਾਨ ਨੇ ਸਾਰੇ ਕਨੈਕਟਿਡ ਨੇ ਇੱਕ ਦੂਸਰੇ ਦੇ ਨਾਲ ਹਾਏ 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 ਵਾਹ ਜੀ ਵਾਹ ਇਹ ਦੇਖੋ ਜਨਾਬ ਜਾਲੀ ਤੁਸੀਂ ਚੈੱਕ ਕਰੋ ਕਿ ਇਹ ਜਾਲੀ ਬਣੀ ਹੈ ਅਤੇ ਇਹ ਵੀ ਇੱਟਾਂ ਨਾਲ ਬਣੀ ਹੈ ਕੈਸੀ ਉਹਨਾਂ ਨੇ ਮਿਸਤਰੀਆਂ ਨੇ ਜਨਾਬ ਲਾ ਲਾ ਕੇ ਨਾ ਇੱਟਾਂ ਫਿਰ ਇਹ ਛੋਟੀ ਇੱਟ ਕੱਟ ਕੇ ਇਹ ਵੱਡੀ ਇੱਟ ਨੂੰ ਇੰਨੀ ਇਹ ਤੇਰੀ ਸਾਈਡ ਇਹ ਬਣਾਇਆ ਹੈ ਜੀ ਫਿਰ ਇਹ ਵੇਖੋ ਉੱਤੇ ਤੁਸੀਂ ਇਹ ਬਾਹਰਲੀ ਸਾਈਡ ਤੋਂ ਇਹ ਮੈਂ ਖੈਰ ਤੁਹਾਨੂੰ ਦਿਖਾ ਚੁੱਕਿਆ ਇਹ ਉਹ ਕਮਰਾ ਜਿਹੜਾ ਤੁਹਾਨੂੰ ਅੱਗੇ ਦਿਖਾਇਆ ਠੀਕ ਹੈ ਨਾ ਲਾਲ ਹਵੇਲੀ ਕਸਬਾ ਕਲਾਸ ਵਾਲਾ ਇਹ ਤੇ ਖਸੂਸੀ ਤੌਰ 'ਤੇ ਮੁਨਾਜ਼ਰ ਤੁਹਾਨੂੰ ਵਿਖਾਏ ਜਾ ਰਹੇ ਨੇ ਜਨਾਬ ਅਤੇ ਸਾਡੇ ਇੱਥੇ ਨਾ ਦੋਸਤ ਭਾਈ ਸੈਯਦ ਫੈਮਿਲੀ ਹੈ ਉਹ ਇੱਥੇ ਰਹਿ ਰਹੇ ਨੇ ਇਸ ਵੇਲੇ ਉਹਨਾਂ ਦੀ ਮਲਕੀਅਤ ਹੈਗੀ ਹੈ ਘਰ ਔਰ ਬੜੀ ਅੱਛੀ ਹਾਲਤ 'ਚ ਉਹਨਾਂ ਦੀ ਫੈਮਿਲੀ ਨੇ ਰੱਖਿਆ ਲਓ ਜੀ ਥੱਲੇ ਚਲੀਏ ਅੱਛੀ ਹਾਲਤ ਚ ਰੱਖਣਾ ਇਹ ਵੀ ਕਿਸੇ ਦਾ ਕੰਮ ਨੀ ਕਿਉਂਕਿ ਇਹਦੇ ਨਾਲ ਦੇ ਮਕਾਨ ਬੜੇ ਖੋਲੇ ਬਣ ਗਏ ਨੇ ਅੱਜ ਇਹਦੇ ਬਾਰੇ ਜੇ ਤੁਹਾਨੂੰ ਦੱਸੋ ਥੋੜਾ ਜਿਹਾ ਕਿ ਹਵਾਦਾਰ ਹੈ ਬਾਰੀਆਂ ਨੇ ਕੀ ਕੋਈ ਖਸੂਸੀਅਤ ਨੇ ਜੀ ਜੀ ਇਹ ਬੜਾ ਹਵਾਦਾਰ ਮਕਾਨ ਹੈ ਮੇਰਾ ਮਤਲਬ ਇੱਕ ਕਮਰੇ ਚ ਗੁਜ਼ਰੋ ਹਰ ਕਮਰੇ ਜੀ 14-15 ਕਮਰੇ ਨੇ ਇਸ ਘਰ ਦੇ ਸਾਰੇ ਕਮਰਿਆਂ 'ਚ ਫਿਰਿਆ ਜਾ ਸਕਦਾ ਲਾਈਟ ਚਲੀ ਜਾਏ ਲਾਈਟ ਤੋਂ ਬਗੈਰ ਵੀ ਰਿਹਾ ਜਾਂਦਾ ਹੈ ਇਤਨਾ ਮੇਰਾ ਮਤਲਬ ਮਾਹੌਲ ਹੈ ਇੱਥੋਂ ਦਾ ਬਹਰਹਾਲ ਗਰਮੀ ਵੀ ਨਹੀਂ ਲੱਗਦੀ ਮਹਿਸੂਸ ਵੀ ਨਹੀਂ ਹੁੰਦਾ ਕਿ ਗਰਮੀ ਹੈ ਕਿ ਨਹੀਂ ਹੈ ਬਿਜਲੀ ਚਲੀ ਜਾਏ ਭਾਵੇਂ 24 ਘੰਟੇ ਚਲੀ ਜਾਏ ਬਹੁਤ ਠੰਡਿਆ ਜਿਹਾ ਮਕਾਨ ਹੈ ਅੱਛਾ ਅੱਛਾ ਜੀ ਅੱਜ ਕੱਲ੍ਹ ਨਾ ਜ਼ਰਾ ਨਵੀਂ ਨਸਲ ਜਿਹੜੀ ਨਾ ਟ੍ਰੈਂਡ ਹੈਗਾ ਕਿ ਜ਼ਰਾ ਕੋਈ ਥੋੜ੍ਹੀ ਜਿਹੀ ਤਾਂ ਹੁੰਦੇ ਨੇ ਤਾਂ ਕਹਿੰਦੇ ਨਹੀਂ ਜੀ ਅਸਾਂ ਬਾਹਰ ਬਣਾਉਣਾ ਜਿਸ ਤਰ੍ਹਾਂ ਲੋਕਾਂ ਬਣਾਏ ਨੇ
लेकिन ए यूनिक घर ने एक अल्लाह की रहमत होंगी कि तुम एक बुजुर्गों के घर भी रहे कभी दिल चाहे कि ढा दिए इतना सोचना भी ना सा दिल करता है रिपेयर करिए मुरम्मत करिए जिस तरह का है अभी उंज ही रखी है बहुत सुकून मिल रहा इतने रह के मेरा इतने कोई ऐसी गल नहीं बहुत अपने नवे मकाना तू चंगा जी बड़ा अच्छा मकान जी रिपेयर करा गे रिपेयर करके असे हाल च ही रहेगा वेली बनाई सी फैसले करन लई पूरे माशाल्लाह वेख्या ही होगा तुहाडे सामने दो मेरा मतलब किचन ने इत्थे कमरे ने हवादार ने एक पासे दूजे पासे टोली दा वेखो ते जाके वेखो ना तुसी जिंदाबाद वाह जी वाह जी शाह साहब ने कहा कि ए घर जेड़ा ना ए साडी एक साडा एक सकाफत ए साडा विरसा ए साडी टाणा ने टाणा नहीं कुछ भी हो जाए टाणा नहीं बाहर भावे जो मर्जी बना लांगे इनू नहीं टाणा रिपेयर कर सकने ते सानू बड़ा अच्छा लगा इस घर इसलिए आके कि एक तो इन्होंने मेहमानवाजी इन्होंने अपने घर सू इनवाइट किया इन्होंने बैठे फैमिली बैठे मतलब इन्होंने जिसे सारा घर है और दूसरा एक क्लास वाला तहसील पसरूर जिला सियाल करो दरम्यान पिंड दरम्यान च बहुत वड्डा और अच्छी हालत घर है जिन्हों कहा जाता है लाल हवेली हाँ जी हाँ बिल्कुल सरपंच और इतने बकायदा फैसले होंगे सर क्योंकि सारे पता कि इतने जो बाजवे सर सरदार बड़े मशहूर बाजवे सन तो सारे जो इतने उन्होंने एक सरदारी मिली सी एक आजादी मजिस्ट्रेट ही मिली सी और इतने फैसले कर देंगे सर जी